26 नवंबर तो लैके अज 26 तरीक नूं सानूं 6 महीने हो गए आ दिल्ली दीआं सरहद्दां ते किसान अपणीआं मंगां लैके बैठिआ नूं मोदी सरकार वल्लों लगातार अणगौलिआं करके कोरोना की बेपरवाह करते हुए पछमी बंगाल दे विच जाके जो इस इंसान ने किया वो आपां सारिआं टैलीविजन ते देखिआ अज उधरों मोदी दे 7 साल कार्यकाल दौरान जो लोग अज 7 साल तक उन्होंने पूरे होए आदे कार्यकाल नूं जो 7 सालां दे विच आम कंज्यूमर का आम पब्लिक का जो दिवालियापन निकलिया वो तुहाडे सारिआं दे सामने आ जिस इंसान नूं एक दिन अज मगरमच्छ दे हंजू बिहार आ वो डाक्टरां लई पर उन्हूं 300 तो वध साडे जिहड़े किसान वीर सरहदा के उत्ते अपने हकों की राखी लई मंगा कर रहे हैं वो एक भी किसान के लिए वो मुँह चो शब्द नहीं निकल सकिया और लगातार अणदेखिया करना जो देश का अन्नदाता बार्डर से बैठा अपने हकों लैन लिये उत्ते कभी पानी दिया बछारा कभी किलों नाल रोक इस तानाशाही रवैये चलदा करन लई ते अपने 6 महीने पूरे होण लई अज असी रोस वजो किसान मजदूर एकता किसान मजदूर एकता मोदी सरकार सेंटर सरकार किसान मजदूर एकता मोदी सरकार मोदी सरकार केंद्र सरकार काले कानून इस वेले असी कस्बा अपने भोगपुर विच खड़े हाँ दुआबा किसान संघर्ष कमेटी जथेबंदी वालों इस वेले से रोज प्रदर्शन किया जा रहा है मोदी का पुतला फूका जा रहा है इस वेले साढ़े सारे सीनियर लीडर इत्थे आ पूरे 6 महीने हो चुके हैं ओदे 6 महीनों के विच जिहड़ी नकम्मी सरकार है इहनूं बणी नूं भी 7 साल पूरे हो चुके आ ਉਹਦੇ ਰੋਸ ਵਜੋਂ ਅੱਜ ਜਿਹੜੇ ਕਾਲੇ ਤਿੰਨੋਂ ਕਾਲੇ ਕਾਨੂੰਨ ਇਹਨੇ ਬਣਾਏ ਆ ਉਹ ਰੱਦ ਕਰਾਉਣ ਦੇ ਲਈ ਅੱਜ ਪੂਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਇਸ ਨਕੰਮੇ ਬੰਦੇ ਦੇ ਪੁਤਲੇ ਫੂਕੇ ਜਾ ਰਹੇ ਆ ਇਸ ਨਕੰਮੀ ਸਰਕਾਰ ਦੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ ਜੇ ਹੁਣ ਵੀ ਇਹਨੇ ਬਿੱਲ ਰੱਦ ਨਹੀਂ ਕੀਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਇੱਦਾਂ ਦੀਆਂ ਕਾਲਾਂ ਦਿੱਤੀਆਂ ਜਾਣਗੀਆਂ ਤਾਂ ਜਿਹੜੀਆਂ ਕੇਂਦਰ ਸਰਕਾਰ ਲਈ ਬਹੁਤ ਮੁਸ਼ਕਲ ਭਰੀਆਂ ਹੋਣਗੀਆਂ ਇਹਨਾਂ ਕਾਰਨਾਂ ਕਰਕੇ ਦੇਖੋ ਸਾਡਾ ਕਿਸੇ ਨਾਲ ਕੋਈ ਸਿਆਸੀ ਵਿਰੋਧ ਨਹੀਂ ਪਰ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਕਰਕੇ ਅੱਜ 4 ਸਟੇਟਾਂ 'ਚ ਇਹਨਾਂ ਦੀ ਇਲੈਕਸ਼ਨ ਜਿਹੜੀ ਹਾਰਨੀ ਇਹਨਾਂ ਨੂੰ ਪੈ ਗਈ ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਜਲਦੀ ਕਾਲੇ ਕਾਨੂੰਨ ਤਿੰਨੋਂ ਰੱਦ ਨਹੀਂ ਕੀਤੇ ਤਾਂ ਜਿੱਦਾਂ ਯੂਪੀ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ ਇਲੈਕਸ਼ਨਾਂ ਆ ਰਹੀਆਂ ਉੱਥੇ ਵੀ ਸੰਯੁਕਤ ਮੋਰਚੇ ਵੱਲੋਂ ਤੇ ਹੋਰ ਸਾਡੇ ਜਿੱਥੇ ਕਿਸਾਨ ਆ ਕਿਸਾਨ ਆਗੂ ਆ ਉੱਥੇ ਜਾ ਕੇ ਇਹਦੇ ਵਿਰੁੱਧ ਪ੍ਰਚਾਰ ਕਰਾਂਗੇ ਤਾਂ ਜੋ ਇੱਕ ਸਿਆਸੀ ਜਿਹਨੇ ਹੁੰਦੇ ਇਹਨਾਂ ਦੀ ਸਭ ਤੋਂ ਵੱਡੀ ਵੋਟ ਜਿਹੜੀ ਹੋਣਗੇ ਇਹਨਾਂ ਨੂੰ ਉੱਥੇ ਜਾ ਕੇ ਅੱਜ ਆਪਾਂ ਸਾਰੇ ਜਿੰਨੇ ਵੀ ਤੁਸੀਂ ਇੱਥੇ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਦਾ ਦਿਨ ਆਪਾਂ ਕਾਲੇ ਦਿਵਸ ਵਜੋਂ ਮਨਾ ਰਹੇ ਹਾਂ ਤੇ ਦੁਆਬਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਜਗ੍ਹਾ ਜਗ੍ਹਾ ਕਾਲੇ ਜਿਹੜੇ ਝੰਡੇ ਲਗਾ ਕੇ ਤਾਂ ਇਸ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਆ ਤੇ ਆਪਾਂ ਇੱਦਾਂ ਹੀ ਅੱਜ ਸਾਰਿਆਂ ਨੂੰ ਕਰਨਾ ਆ ਵੀ ਆਪਣੇ ਘਰਾਂ ਤੇ ਵਹੀਕਲਾਂ ਤੇ ਸਾਰਿਆਂ ਨੇ ਕਾਲੇ ਝੰਡੇ ਵੀ ਲਾਉਣੇ ਆ ਤੇ ਇੱਦਾਂ ਹੀ ਆਪਾਂ ਮੁੜ ਕੇ ਦਿੱਲੀ ਵੀ ਉੱਥੇ ਮੋਰਚੇ ਦੇ ਵਿੱਚ ਜ਼ਰੂਰ ਪਹੁੰਚਣਾ ਵੱਧ ਤੋਂ ਵੱਧ ਕਰਨਾ ਜਿਹੜੇ ਬਿੱਲ ਆਪਾਂ ਰੱਦ ਕਰਾ ਸਕੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੰਦੇ ਨੇ ਪੂਰੇ ਦੇਸ਼ ਦਾ ਬੇੜਾ ਸਾਰੇ ਨੂੰ ਅੱਗ ਪੁੱਜਣੇ ਤਾਂ ਹੁਣ ਅੱਗ ਲੱਗਣਾ ਜਾਂਦੀ ਜੀ ਲੱਗੀ ਨਹੀਂ ਕਰਕੇ ਲੱਗਦੀ ਜੀ ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਮੁਰਦਾਬਾਦ ਮੁਰਦਾਬਾਦ
ਸਰਕਾਰ ਕਾਲੇ ਕਾਨੂੰਨ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਬੰਦੇ